ਹੈਲੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕੰਗ ਸਟੇਟਸ। ਅਸੀਂ ਅੱਜ ਗੱਲਬਾਤ ਕਰਾਂਗੇ ਇੱਦਾਂ ਦਾ ਲੋਗੋ ਕਿੱਦਾਂ ਤਿਆਰ ਕਰਨਾ ਹੈ। ਸਾਡੀ ਵੀਡੀਓ ਨੂੰ ਪੂਰਾ ਦੇਖ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅੱਗੇ ਦੀਆਂ ਵੀਡੀਓ ਦੇ ਨੋਟੀਫਿਕੇਸ਼ਨ ਲਈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤੁਸੀਂ ਆਪਣੀ ਪਿਕਸਲ ਲੈਬ ਔਨ ਕਰ ਲੈਣੀ ਹੈ। ਇਹ ਐਪ ਤੁਹਾਨੂੰ ਗੂਗਲ ਪਲੇ ਸਟੋਰ ਤੋਂ ਮਿਲ ਜੂਗੀ। ਤੁਸੀਂ ਇਹਦਾ ਸਰਚ ਕਰ ਲਿਓ ਨਾਮ। ਇੱਥੇ ਤੁਸੀਂ ਇਹਨੂੰ ਕੱਢ ਦੇਣਾ ਪਹਿਲਾਂ, ਠੀਕ ਹੈ। ਇੱਥੋਂ ਤੁਸੀਂ ਇੱਥੇ ਜਿੱਥੇ ਮੈਂ ਕੀਤਾ ਓਕੇ, ਇੱਥੋਂ ਫਿਰ ਤੁਸੀਂ ਆਪਣੀ ਫੋਟੋ ਲੈ ਲੈਣੀ ਹੈ ਜਿੱਥੇ ਤੁਸੀਂ ਲੋਗੋ ਤਿਆਰ ਕਰਨਾ। ਇੱਦਾਂ ਦੀ ਫੋਟੋ ਲੈ ਲਿਓ ਤੁਸੀਂ। ਇੱਦਾਂ ਹੀ ਇਹ ਤੁਹਾਨੂੰ ਮਿਲ ਜੂਗੀ, ਇਹਦੀ ਵੀਡੀਓ ਥੱਲੋਂ ਲਿੰਕ ਮਿਲ ਜੂਗਾ। ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਲਿਓ। ਸਭ ਤੋਂ ਪਹਿਲਾਂ ਤੁਸੀਂ ਇੱਥੇ ਆਪਣਾ ਨੇਮ ਦਾ ਪਹਿਲਾ ਅਕਸ਼ਰ ਲਿਖ ਲੈਣਾ। ਮੇਰੇ ਕੇ ਆਉਂਦਾ, ਮੈਂ ਕੇ ਲਿਖਣ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਜਾਣਾ। ਤੁਸੀਂ ਇੱਥੇ ਏ ਦੀ ਆਪਸ਼ਨ ਆਉਂਦੀ ਹੋਏਗੀ, ਉੱਥੇ ਕਲਿੱਕ ਕਰਨਾ। ਤੁਸੀਂ ਇੱਥੇ ਕਲਿੱਕ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਦੱਸਾਂਗੇ ਤੁਹਾਨੂੰ ਫੌਂਟ ਕਿੱਦਾਂ ਐਡ ਕਰਨੇ ਆ। ਮਾਈ ਫੌਂਟਸ 'ਤੇ ਕਲਿੱਕ ਕਰ ਲੈਣਾ ਤੁਸੀਂ। ਉਸ ਤੋਂ ਬਾਅਦ ਇੱਧਰ ਆ ਰਿਹਾ ਹੋਏਗਾ ਨਾ, ਤੁਸੀਂ ਇੱਦਾਂ ਕਰਕੇ ਤੁਸੀਂ ਗੱਭੋ ਕੱਟ ਦੇਣਾ, ਠੀਕ ਹੈ। ਇੱਕ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ ਅਸੀਂ ਕਿੱਦਾਂ ਫੌਂਟ ਐਡ ਕਰ ਸਕਦੇ ਹੋ। ਜਿੱਦਾਂ ਤੁਸੀਂ ਆਪਣੀ FS ਫਾਈਲ ਖੋਲ੍ਹ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਡਾਊਨਲੋਡ 'ਚ ਜਾਣਾ। ਜਿੱਦਾਂ ਤੁਹਾਡੇ ਆਹ ਵਾਲਾ ਮੈਂ ਡਾਊਨਲੋਡ ਕੀਤਾ ਹੋਏਗਾ, ਤੁਸੀਂ ਇੱਥੇ ਜਿੱਦਾਂ ਜਦੋਂ ਐਪ ਭਰ ਲਓਗੇ ਤੁਸੀਂ ਇੱਥੇ ਪਹਿਲੇ ਨੰਬਰ 'ਤੇ ਕਲਿੱਕ ਕਰਕੇ ਇੱਥੇ ਓਕੇ ਨੱਪ ਕੇ ਰੱਖਣਾ ਤੁਸੀਂ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਕਰ ਲੈਣਾ ਅਤੇ ਇਹਨੂੰ ਓਕੇ ਕਰ ਦੇਣਾ, ਠੀਕ ਹੈ। ਇੱਦਾਂ ਜਦੋਂ ਤੁਸੀਂ ਬੈਕ ਆਓਗੇ ਫਿਰ ਤੁਹਾਡੇ ਇੱਦਾਂ ਅਤੇ ਇੱਥੋਂ ਤੁਸੀਂ ਇਹਨੂੰ ਮੂਵ ਕਰ ਲੈਣਾ। ਮੂਵ ਕਰਨ ਤੋਂ ਬਾਅਦ ਤੁਸੀਂ ਡਾਊਨਲੋਡ 'ਚ ਹੀ ਸੁੱਟ ਦੇਣਾ ਇਹਨੂੰ, ਠੀਕ ਹੈ। ਇੱਦਾਂ ਸੁੱਟਣ ਤੋਂ ਬਾਅਦ ਜਦੋਂ ਤੁਸੀਂ ਆਪਣੀ ਪਿਕਸਲ ਐਪ ਔਨ ਕਰੋਗੇ, ਇੱਥੋਂ ਤੁਸੀਂ ਬੈਕ ਕਰ ਲੈਣਾ ਇੱਕ ਵਾਰੀ ਅਤੇ ਫਿਰ ਫੌਂਟ 'ਤੇ ਓਕੇ ਕਰਕੇ AB 'ਤੇ ਮਾਈ ਫੌਂਟਸ 'ਤੇ ਕਲਿੱਕ ਕਰਨਾ ਅਤੇ ਇੱਥੇ ਤੁਹਾਡੇ ਦੇਖੋ ਫੌਂਟ ਆ ਗਿਆ ਇਹ ਵਾਲਾ। ਇੱਦਾਂ ਤੁਸੀਂ ਆਪਣੇ ਫੌਂਟ ਐਡ ਕਰ ਸਕਦੇ। ਉਸ ਤੋਂ ਬਾਅਦ ਤੁਸੀਂ ਆਪਣਾ ਫੌਂਟ ਲੈ ਲੈਣਾ ਅਤੇ ਇਹਨੂੰ ਇੱਦਾਂ ਥੋੜ੍ਹਾ ਜਿਹਾ ਸਹੀ ਕਰਕੇ ਇੱਥੇ ਕੁ ਸੈੱਟ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਇੱਥੋਂ ਇਹਦਾ ਕਲਰ ਚੇਂਜ ਕਰ ਦੇਣਾ। ਕਲਰ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਮਰਜ਼ੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਅੱਗੇ ਚੱਲ ਜਾਣਾ। ਥੋੜ੍ਹਾ ਜਿਹਾ ਅੱਗੇ ਚੱਲ ਜਾਓ। ਇੱਥੋਂ ਤੁਸੀਂ ਇਹਦੀ ਸਟਰੋਕ ਔਨ ਕਰ ਦੇਣੀ ਹੈ ਅਤੇ ਸਟਰੋਕ ਤੁਸੀਂ ਰੱਖ ਦੇਣੀ ਹੈ 8 'ਤੇ। 8 'ਤੇ ਰੱਖਣ ਤੋਂ ਬਾਅਦ ਤੁਸੀਂ ਇਹਦੀ ਸ਼ੈਡੋ ਵੀ ਔਨ ਕਰ ਦੇਣੀ ਹੈ। ਸ਼ੈਡੋ ਵੀ ਔਨ ਕਰਨ ਤੋਂ ਬਾਅਦ ਤੁਸੀਂ ਇੱਥੇ ਸੈੱਟ ਕਰਕੇ ਇਹਨੂੰ ਕਾਪੀ ਕਰ ਲੈਣਾ ਅਤੇ ਇੱਥੋਂ ਨਾਮ ਦਾ ਅਕਸ਼ਰ ਬਦਲ ਦੇਣਾ। ਮੇਰਾ S ਹੈ ਦੂਸਰਾ ਅਕਸ਼ਰ, ਮੈਂ S ਵੀ ਲੈ ਲੈਣਾ। S ਲੈਣ ਤੋਂ ਬਾਅਦ ਤੁਸੀਂ ਇਹਦੇ ਅੱਗੇ ਸੈੱਟ ਕਰ ਦੇਣਾ ਇਹਨੂੰ। ਇਹਦਾ ਵੀ ਤੁਸੀਂ ਕਲਰ ਚੇਂਜ ਕਰ ਸਕਦੇ ਹੋ। ਇੱਥੇ ਸੈੱਟ ਕਰਨ ਤੋਂ ਬਾਅਦ ਤੁਸੀਂ ਇਹਦਾ ਕਲਰ ਚੇਂਜ ਕਰ ਦੇਣਾ। ਦੇਖੋ ਇਹ ਸਹੀ ਤਰ੍ਹਾਂ ਲਗਾ ਲਿਓ ਤੁਸੀਂ, ਥੋੜ੍ਹਾ ਕਿ ਜਿਹੜਾ ਵਧੀਆ ਲੱਗੇ ਤੁਹਾਡਾ। ਆਪਣੇ ਹਿਸਾਬ ਨਾਲ ਤੁਸੀਂ ਹੋਰ ਤਰ੍ਹਾਂ ਵੀ ਲਗਾ ਸਕਦੇ ਹੋ। ਅਤੇ ਇੱਥੋਂ ਤੁਸੀਂ ਇਹਦਾ ਕਲਰ ਚੇਂਜ ਕਰ ਦੇਣਾ। ਕਲਰ ਚੇਂਜ ਕਰਨ ਤੋਂ ਬਾਅਦ ਤੁਸੀਂ ਫਿਰ ਥੱਲੇ ਟੈਕਸਟ ਦੀ ਆਪਸ਼ਨ ਆ ਰਹੀ ਹੈ ਪਲੱਸ, ਚਲੋ ਇੱਥੋਂ ਲੈ ਲਿਓ ਤੁਸੀਂ ਆਪਣਾ ਟੈਕਸਟ ਅਤੇ ਇੱਥੇ ਤੁਸੀਂ ਆਪਣੇ ਨਾਮ ਦਾ ਮੈਂ ਪਹਿਲਾ ਅਕਸ਼ਰ ਲਿਖ ਦਿੰਦਾ। ਪਹਿਲੀ ਲਾਈਨ ਲਿਖ ਲਈ। ਤੁਸੀਂ ਸਾਰੇ ਅਕਸ਼ਰ ਵੱਡੇ ਲਿਖਣੇ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਫਿਰ A 'ਤੇ ਜਾਣਾ, AB 'ਤੇ। ਇਹ ਤੁਹਾਨੂੰ ਫੌਂਟ ਇਹਦੇ ਵਿੱਚ ਹੀ ਮਿਲ ਜੂਗਾ ਇੱਧਰ ਹੀ। ਇੱਥੋਂ ਤੁਸੀਂ ਥੱਲੇ ਜਾਣਾ ਅਤੇ ਆਹ ਵਾਲਾ ਫੌਂਟ ਹੈ ਉਹ ਇਹ ਲੈ ਲਿਓ ਤੁਸੀਂ। ਇਹ ਅਕਸ਼ਰ ਸਾਰੇ ਵੱਡੇ ਕਰ ਦੇਣੇ ਆ, ਠੀਕ ਹੈ। ਇੱਦਾਂ ਇਹ ਤੁਹਾਡਾ ਅਕਸ਼ਰ ਆਏਗਾ। ਫੌਂਟ ਚੇਂਜ ਕਰਨ ਤੋਂ ਬਾਅਦ ਤੁਸੀਂ ਇੱਥੋਂ ਆਪਣਾ ਕਲਰ ਚੇਂਜ ਕਰ ਦੇਣਾ। ਕਲਰ ਚੇਂਜ ਕਰਨ ਤੋਂ ਬਾਅਦ ਤੁਸੀਂ ਇੱਥੇ ਜਾਣਾ ਅਤੇ ਇਹਦੀ ਥੋੜ੍ਹਾ ਇਹਨੂੰ ਵੱਡਾ ਕਰ ਦੇਣਾ। ਵੱਡਾ ਕਰਨ ਤੋਂ ਬਾਅਦ ਤੁਸੀਂ ਇੱਥੇ ਕੁ ਸੈੱਟ ਕਰ ਦੇਣਾ ਇਹਨੂੰ ਅਤੇ ਇਸ ਤੋਂ ਬਾਅਦ ਤੁਸੀਂ ਅੱਗੇ ਜਾਣਾ ਅਤੇ ਇਹਦੀ ਸਟਰੋਕ ਔਨ ਕਰ ਦੇਣੀ ਹੈ ਅਤੇ ਸ਼ੈਡੋ ਵੀ ਇਹਦੀ ਔਨ ਕਰ ਦੇਣੀ ਹੈ। ਇਹ ਵੀ ਤੁਸੀਂ 6 'ਤੇ ਰੱਖ ਲਿਓ ਅਤੇ ਸਟਰੋਕ ਸ਼ੈਡੋ ਵੀ ਇਹਦੀ ਔਨ ਕਰ ਦੇਣੀ ਹੈ ਤੁਸੀਂ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਥੋੜ੍ਹਾ ਹੋਰ ਕਰ ਦਿਓ, 7 'ਤੇ ਕਰ ਦਿਓ, ਠੀਕ ਹੈ। ਇੱਥੇ ਸੈੱਟ ਕਰਨ ਤੋਂ ਬਾਅਦ ਤੁਸੀਂ ਇੱਥੋਂ ਕਾਪੀ ਕਰਕੇ ਇੱਥੇ ਆਪਣੇ ਨਾਮ ਦਾ ਦੂਸਰਾ ਲਾਈਨ ਲਿਖ ਲੈਣੀ ਹੈ। ਜਿੱਦਾਂ ਕਿ ਮੇਰੇ ਸਟੇਟਸ ਹੁੰਦਾ, ਮੈਂ ਸਟੇਟਸ ਲਿਖ ਲੈਣਾ। ਤੁਸੀਂ ਵੀ ਸਟੇਟਸ ਲਿਖ ਲਿਓ ਜੋ ਵੀ ਤੁਹਾਡੇ ਹੁੰਦਾ ਹੋਊਗਾ ਨਾਮ, ਅਤੇ ਇਹਦਾ ਵੀ ਕਲਰ ਚੇਂਜ ਕਰ ਦੇਣਾ। ਤੁਸੀਂ ਕਲਰ ਚੇਂਜ ਕਰ ਦਿਓ ਤੁਸੀਂ ਇਹਦਾ ਵੀ, ਇੱਥੋਂ ਹੀ ਇਹਦਾ ਵੀ ਕਲਰ ਚੇਂਜ ਕਰ ਦਾਂਗੇ। ਇੱਦਾਂ ਕਰਨ ਤੋਂ ਬਾਅਦ ਤੁਸੀਂ ਫਿਰ ਇਹਨੂੰ ਇੱਕ ਵਾਰੀ ਕਾਪੀ ਕਰਨਾ ਅਤੇ ਇੱਥੇ ਪੰਜਾਬੀ 'ਚ ਅਸੀਂ ਫੌਂਟ ਚੇਂਜ ਕਰ ਦਾਂਗੇ ਇਹਦਾ। ਇੱਥੋਂ ਹੀ ਪੰਜਾਬੀ 'ਤੇ ਤੁਹਾਡੇ ਤੋਂ ਕੋਈ ਵੀ ਫੌਂਟ ਹੋਏਗਾ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ ਇਹਦੇ 'ਚ। ਇਹਦਾ ਸਾਡੇ ਕੋਲ ਲਿੰਕ ਨਹੀਂ ਹੈਗਾ, ਇਸ ਕਰਕੇ ਅਸੀਂ ਇੱਦਾਂ ਹੀ ਦੇਵਾਂਗੇ ਤੁਹਾਨੂੰ। ਇੱਥੋਂ ਤੁਸੀਂ ਇਹਦਾ ਚੇਂਜ ਕਰਕੇ ਪੰਜਾਬੀ ਲਿਖ ਲੈਣੀ। ਤੁਸੀਂ ਸਭ ਤੋਂ ਪਹਿਲਾਂ ਤੁਸੀਂ ਇੱਥੇ ਪੰਜਾਬੀ ਲਿਖ ਲੈਣੀ ਹੈ।
ਪੰਜਾਬੀ ਸਟੇਟਸ ਲਿਖ ਲੈਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਤੁਸੀਂ ਇੱਥੇ 20 'ਤੇ ਕਰਕੇ ਇੱਦਾਂ ਤੁਹਾਡੇ ਇੱਕ ਸਪੇਸ ਦੇ ਦੇਣੀ ਹੈ ਦੋਨੇ ਪਾਸੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਸੈੱਟ ਕਰ ਦੇਣਾ ਅਤੇ ਇੱਥੋਂ ਕਲਰ ਲੈ ਲੈਣਾ, ਤੁਸੀਂ ਚੇਂਜ ਕਰਨਾ। ਕਲਰ ਚੇਂਜ ਕਰਨ ਤੋਂ ਬਾਅਦ ਤੁਸੀਂ ਇੱਥੇ ਥੱਲੇ ਵਾਲੇ 'ਤੇ ਕਰਕੇ ਇੱਥੋਂ ਪਲੱਸ ਕਰ ਦੇਣਾ। ਉੱਤੋਂ ਤੁਸੀਂ ਪਹਿਲੇ ਨੰਬਰ 'ਤੇ ਕਲਿੱਕ ਕਰਕੇ ਇਹਨੂੰ ਚੇਂਜ ਕਰ ਦੇਣਾ। ਇੱਥੋਂ ਤੁਸੀਂ ਇਹਦਾ ਕਲਰ ਚੇਂਜ ਕਰ ਦਿਓ, ਰੈੱਡ ਕਲਰ ਕਰ ਦੇਣਾ ਤੁਸੀਂ ਇੱਥੋਂ। ਰੈੱਡ ਕਲਰ ਕਰਨ ਤੋਂ ਬਾਅਦ ਓਕੇ ਕਰ ਦੇਣਾ ਅਤੇ ਇੱਧਰੋਂ ਜਿਹੜਾ ਬਲੈਕ ਵਾਲਾ ਕਲਰ ਸੀ ਉਹਨੂੰ ਤੁਸੀਂ ਵਾਈਟ ਕਲਰ 'ਚ ਕਰ ਦੇਣਾ। ਕਲਰ 'ਚ ਕਰਨ ਤੋਂ ਬਾਅਦ ਤੁਸੀਂ ਇਹਨੂੰ ਵਾਈਟ ਵਾਲੇ ਨੂੰ ਇੱਧਰ ਲੈ ਆਉਣਾ ਅਤੇ ਰੈੱਡ ਵਾਲੇ ਨੂੰ ਇੱਧਰ ਲੈ ਆਉਣਾ ਅਤੇ ਦੋਨੇ ਗੱਬੇ ਕਰ ਦੇਣੇ ਤੁਸੀਂ ਅਤੇ ਓਕੇ ਕਰ ਦੇਣਾ। ਇੱਦਾਂ ਤੁਹਾਡਾ ਫੌਂਟ ਤਿਆਰ ਹੋ ਚੁੱਕਾ ਹੈ। ਉਸ ਤੋਂ ਬਾਅਦ ਤੁਸੀਂ ਇਹ ਫੌਂਟ 'ਤੇ ਕਲਿੱਕ ਕਰਕੇ ਇਹਨੂੰ ਕਾਪੀ ਕਰਕੇ ਇੱਥੇ ਥੱਲੇ ਲਿਖ ਲੈਣਾ, ਵੀਡੀਓ ਲਿਖ ਲਿਓ ਤੁਸੀਂ। ਵੀਡੀਓ ਲਿਖਣ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਸੇਵ ਕਰ ਦੇਣਾ ਥੱਲੇ। ਉਸ ਤੋਂ ਬਾਅਦ ਤੁਸੀਂ ਜਿਹੜੀ ਵੀਡੀਓ ਲਿਖੀ ਹੈ ਇਹਦਾ ਵੀ ਕਲਰ ਚੇਂਜ ਕਰ ਦਿਓ। ਇੱਥੋਂ ਤੁਸੀਂ ਕਲਰ 'ਤੇ ਜਾਣਾ ਅਤੇ ਕਲਰ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਨ ਤੋਂ ਬਾਅਦ ਆਹ ਰੈੱਡ ਵਾਲਾ ਜਿਹੜਾ ਇੱਧਰ ਕਰ ਦੇਣਾ। ਬਸ ਤੁਸੀਂ ਇੰਨਾ ਕਰਨਾ ਅਤੇ ਇੱਦਾਂ ਤੁਹਾਡੀ ਲੋਗੋ ਤਿਆਰ ਹੋ ਚੁੱਕਾ। ਉਸ ਤੋਂ ਬਾਅਦ ਤੁਸੀਂ ਸੇਫ ਵਾਲੇ 'ਤੇ ਕਲਿੱਕ ਕਰਨਾ, ਉੱਪਰ ਆ ਰਿਹਾ। ਇੱਥੇ ਕਰਨ ਤੋਂ ਬਾਅਦ ਤੁਸੀਂ ਇੱਥੇ ਸੇਫ ਦਾ ਫੋਟੋ 'ਤੇ ਕਰਕੇ ਇੱਥੋਂ ਤੁਸੀਂ ਫੁੱਲ HD ਕਰ ਦੇਣੀ ਹੈ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅੱਗੇ ਦੀ